अच्छा मम्मी मैं ना चलदी फिर जाओ पुत। ठीक है ते मैं आ जांगी जल्दी आ जांगी। तू मगर ना ध्यान ना कर, मैं आपे सांभ लेना पुत। नहीं वो गल ठीक है पर ना सब्जी सुब्जी तुसी कुछ ना बनायो, मैं आके खुद बना लवांगी। कोई गल नहीं मेरा बच्चा जा तू। हां ठीक है मैं जल्दी आ जाऊंगी। ओके पुत ओके। काम ना कोई भी करियो पर मैं क्या। नहीं पुत मैं नहीं काम करती। हां तुसी कोई काम ना करो, तुसी बैठ जाओ। मैं बैठी हूं पुत। भाभी चले अपने पेके चले भरा नहीं ना ठीक पता लैन चले भरा नहीं ठीक हां वो तेन वेख के मोड़े ही नहीं गए बेचारी। चल कोई नहीं फिर चल जाएंगे मम्मी। नहीं पुत जाना जिसे जाना चाहिए था ही ना, मैं तो भेजता ही मगर तेरे आन करके आ गई। कोई गल नहीं फिर चल जाएंगे, मैं कह मेरे को आप नहीं घरों निकलिया जाता, महा तो मैं कितने निकली हाँ। चलो शामी चल जाएंगे जो सवेरे चल जाएंगे ताइयों मोड़ा ही ना वो। और सुना मम्मी ठीक ठाक है सब? बस पुत सारा कुछ ठीक है। आना शम्मी पानी। हाँ हाँ भाभी फोका पानी ले आए जे, कुछ और नहीं करे हैगा कोई कोल्ड ड्रिंक वगैरह कोई जूस? नहीं शम्मी पता की है राती ही सारा खत्म होया ते कोई गल नहीं जे तू नहीं पीना तो मैं जाके दुकान तो ले आनी है। दुकान ते हुण की जाना, पहले बंदा लिया के रखदा घर चीज। नींबू पानी पीना ही? नींबू पानी बना दिए? नहीं नहीं रहन दो नींबू पानी। चल फिर ला फिर पानी पी ला। दीदी नूं सुंड बहुत स्वाद लगती है, सवेरे बनाई सी। हाय हाय फिर मेरे दिमाग च दीदी दीदी लगा रहिंदा है, तो मेरे तो छोटी है उन्हूं फिर भी मेरे मुंह दीदी निकल जाता। चल शम्मी नूं सुंड बहुत पसंद है, मैं सुंड दे दिंदी हां, पुछ लैंदी हां गर्म करां कि ठंडी करां। हाँ शम्मी मेरे को ना कई बार मुंह चो तेनू दीदी निकल जाता, फिर मैं चेता आता है मेरे तो छोटी है। चलो शम्मी कहना दीदी तुम तो छो चाह चाची लौंग चाजरा कुट के पायो हम अगे पानी भी फोका ही देता मेनू। शम्मी मेनू पता है कि तू लाची वाली चाह पीने वही मैं लोग लूंग पा लियो हम भाभी पता की है स्वाद ना चाह पीनी मैं अगे बाजार भी आई तो थक गई तुर तुर के। आ वेखो मैं थोड़े कहन तो बना ही पहला आ वेखो लाचिया कटिया थोड़े कहन तो पहले मैं लाची कुट रही हाँ, पहला भी मैं लाचिया पाई मैं पता तुम तो ज्यादा लाचिया वाली चाह पीते मैं दोबारा होर कर रही हूँ। चलो वधिया बनाओ फिर नाल कुछ बना लियो चाह दे। हां हां ना चाह चुकी है। और शम्मी सब ठीक ठाक है? सब ठीक है मम्मी। सोरे तेरे सारे ठीक है? वधिया वधिया सारा कुछ वधिया चाहिदा।
ਠੀਕ ਠਾਕ ਆ ਸਭ ਬੱਚੇ ਗਏ ਸੀ ਸਕੂਲ ਅੱਛਾ ਤੇ ਮੈਂ ਕਿਹਾ ਮੈਂ ਮਗਰੋਂ ਹੋਮ ਆ ਠੀਕ ਮੰਮੀ ਮੈਂ ਹੁਣ ਸ਼ਾਮੀ ਜਾਣਾ ਜੇ ਕੋਈ ਗੱਲ ਨਹੀਂ ਸ਼ਾਮੀ ਚੱਲ ਜੇ ਤੂੰ ਤੇ ਭਾਬੀ ਨਾਲ ਫਿਰ ਚਾਹ ਪਾਣੀ ਬਣਾ ਕੇ ਤੇ ਤੁਰਦੀ ਬਣੇ ਨਹੀਂ ਪੁੱਤ ਭਾਬੀ ਨੂੰ ਅੱਗੇ ਜਾਣਾ ਸੀ ਉਹ ਵੇਲਾ ਤੇਰੇ ਕਰਕੇ ਮੁੜਿਆ ਹੀ ਆ ਹਨਾ ਤੇਰੇ ਕਰਕੇ ਮੁੜਿਆ ਹੀ ਭਰਾਤ ਭਾਵੇਂ ਉਹਦਾ ਹੁਣ ਠੀਕ ਹੋ ਗਿਆ ਵਾ ਹੈ ਤੇ ਜਾਣਾ ਤੇ ਬਣਦਾ ਨਾ ਇੱਕ ਵਾਰ ਹੋ ਆਵੇ ਤੇ ਤੂੰ ਰਹਿ ਆਪਾਂ ਮਾਵਾਂ ਧੀਆਂ ਗੱਲਾਂ ਮਾਰਾਂਗੀਆਂ ਨਹੀਂ ਮੰਮੀ ਤੁਸੀਂ ਤੇ ਗੱਲਾਂ ਮਾਰੋਗੇ ਚਾਹ ਪਾਣੀ ਕਿੰਨੇ ਬਣਾ ਕੇ ਦੇਣਾ ਮੈਨੂੰ ਮੈਂ ਕਿਹੜਾ ਰੋਜ਼ ਆਉਣ ਡਈ ਆ ਤੂੰ ਆਪੇ ਬਣਾ ਲਈ ਪੁੱਤ ਨਹੀਂ ਨਹੀਂ ਕੋਈ ਗੱਲ ਨਹੀਂ ਚੱਲ ਜਾਣਗੇ ਫੇਰ ਆਰਾਮ ਨਾਲ ਘਰ ਬਹਿਣ ਕੱਲ ਚੱਲ ਜਾਣਗੇ ਚੰਗੀ ਗੱਲ ਨਹੀਂ ਆ ਪੁੱਤ ਨੋ ਤੀ ਚੰਗਾ ਹੋ ਗਿਆ ਮੈਂ ਟਾਈਮ ਨਾਲ ਆ ਗਈ ਜੇ ਮੈਂ ਨਾਮ ਦੀ ਟਾਈਮ ਨਾਲ ਤੇ ਇਹਨਾਂ ਨੇ ਤੇ ਨਿਕਲ ਜਾਣਾ ਸੀ ਉਹ ਤੇ ਚੱਲੀ ਸੀ ਤੇ ਮੈਨੂੰ ਤੇ ਕਹਿ ਗਈ ਚੱਲ ਗਈ ਉਹ ਤੇ ਚਲੀ ਗਈ ਘਰੋਂ ਘਰੇ ਵੀ ਰਸੋਈ ਚ ਫਾਏ ਲੱਗੇ ਰੋ ਤੇ ਇੱਥੇ ਆਣ ਕੇ ਵੀ ਡੈਪੋ ਬਸ ਰਸੋਈਆਂ ਚ ਵੜ ਵੜ ਕੇ ਚਾਹ ਪਾਣੀ ਵੀ ਆਪ ਬਣਾਓ ਹੁਣ ਆਪੇ ਕੱਲ ਚੱਲ ਜਾਣਗੇ ਕਿ ਜ਼ਰੂਰੀ ਅੱਜ ਹੀ ਜਾਣਾ ਵਾ ਐਵੇਂ ਹੀ ਬੋਲੀ ਜਾਣ ਡਈ ਕੁਛ ਨਹੀਂ ਹੁੰਦਾ ਲੋ ਮੰਮੀ ਤੁਹਾਡੀ ਫਿੱਕੀ ਮੈਂ ਤੁਹਾਨੂੰ ਮੰਮੀ ਸਵੇਰੇ ਕਹਿ ਰਹੀ ਸੀ ਨਾ ਤੂੰ ਸੁੰਡ ਬਣਾ ਰਹੀ ਸੀ ਮੇਰਾ ਤਾਂ ਵੈਸੇ ਦਿਲ ਕੀਤਾ ਖਾਣ ਨੂੰ ਮੈਂ ਤੁਹਾਨੂੰ ਕਿਹਾ ਨਾ ਕਿ ਸ਼ਮੀ ਬੜੀ ਸੁੰਡ ਖਾਂਦੀ ਹੁੰਦੀ ਆ ਉਹਨੂੰ ਬੜੀ ਪਸੰਦ ਆ ਹਾਂਜੀ ਹਾਂਜੀ ਤੇ ਉਹ ਵੇਲੋ ਕੁਦਰਤ ਹਾਂਜੀ ਹਾਂਜੀ ਸੁੰਡ ਮੰਮੀ ਨੇ ਬਣਾਈ ਆ ਭਾਬੀ ਨਹੀਂ ਨਹੀਂ ਸੁੰਡ ਤਾਂ ਮੈਂ ਬਣਾਈ ਆ ਭਾਬੀ ਨੇ ਬਣਾਈ ਆ ਅੱਛਾ ਤੁਸੀਂ ਬਣਾਈ ਆ ਹਾਂਜੀ ਬੜੀ ਸਵਾਦ ਬਣਾਈ ਆ ਭਾਬੀ ਨੇ ਸੁੰਡ ਅੰਦਰ ਸਾੜੀ ਛੜੀ ਆ ਸਾਰੀ ਨਹੀਂ ਸ਼ਮੀ ਉਹ ਦੇਸੀ ਗੁੜ ਸੀ ਨਾ ਤੁਹਾਨੂੰ ਪਤਾ ਦੇਸੀ ਗੁੜ ਕਾਲਾ ਹੁੰਦਾ ਉਹਦੇ ਕਰਕੇ ਆ ਸੜੀ ਨਹੀਂ ਹੈਗੀ ਸੁੰਡ ਹਾਂ ਮੈਂ ਤਾਂ ਕਦੀ ਗੁੜ ਖਾਧਾ ਭਲਾ ਅੱਜ ਨਵਾਂ ਗੁੜ ਖਾਧਾ ਆਣ ਕੇ ਸਾਰੀ ਸਾੜੀ ਦਿੱਤੀ ਹੈ ਕਾਲੀ ਕਾਲੀ ਜਾਨ ਦੇ ਚੱਕਰ 'ਚ ਚਲੋ ਹੁਣ ਖਾ ਲੂੰਗੀ ਜਿੱਦਾਂ ਹੀ ਹੈ ਮੰਮੀ ਕੋਈ ਅਕਲ ਵੀ ਸਿਖਾਇਆ ਕਰੋ ਬੈਠੇ ਰਹਿੰਦੇ ਨੇ ਪੁੱਤ ਨੂੰ ਬੜੀ ਅਕਲ ਹੈ ਕਾਲਾ ਗੋੜੇ ਹੈ ਨਾ ਤਾਂ ਸੁੰਡ ਤੈਨੂੰ ਕੌੜੀ ਲੱਗਣ ਡਈ ਆ ਮੈਂ ਤੇ ਚੁੱਪ ਕਰਕੇ ਬੈਠੀ ਹਾਂ ਵੀ ਕੀ ਬੋਲਣਾ ਤੈਨੂੰ ਮੈਂ ਤੁਸੀਂ ਅੱਗੇ ਕਦੀ ਗੱਲ ਕੀਤੀ ਉਹਨਾਂ ਦੀ ਕੋਈ ਜਿਹੜੀ ਅੱਜ ਕਰਨੀ ਤੂੰ ਮਾੜਾ ਕਰੂਗੀ ਤੇ ਕਰੂੰਗੀ ਪੁੱਤ ਵਾਹ ਮਾੜਾ ਕਰੂਗੀ ਤੇ ਕਰੂੰਗੀ ਤੂੰ ਐਵੇਂ ਨਾ ਰੋਕਾ ਟੋਕੀ ਕਰਦੇ ਰਿਹਾ ਕਾ ਫਿਰ ਚੁੱਪ ਕਰਕੇ ਚੀਜ਼ ਖਾਇਆ ਕਰ ਮੈਨੂੰ ਕੀ ਲੋੜ ਨੋਕਾ ਟੋਕੀ ਕਰਨ ਦੀ ਮੈਂ 2 ਮਿੰਟ ਆਈ ਮੈਂ ਆਪਣੇ ਘਰ ਚੱਲ ਜਾਣਾ ਆਹ ਭਾਬੀ ਨਾਲੇ ਐਕਸਰਸਾਈਜ਼ ਨਹੀਂ ਕਰਦੇ ਹੁਣ ਟਾਈਮ ਨਹੀਂ ਲੱਗਦਾ ਸਾਰਾ ਦਿਨ ਬਸ ਕੰਮ ਕਾਰ ਚ ਇਸ ਤਰ੍ਹਾਂ ਹੀ ਨਿਕਲ ਜਾਂਦਾ ਹੈਗਾ ਨਾ ਭਲਾ ਕੰਮ ਮੈਂ ਨਹੀਂ ਆਪਣੇ ਘਰ ਕਰਦੀ ਹੋਣੀ ਇੱਥੇ ਲੋਕ ਆਰ ਕੰਮ ਆ ਜਿਹੜਾ ਸਾਰਾ ਦਿਨ ਰੁਲੇ ਜੇ ਤੁਸੀਂ ਐਕਸਰਸਾਈਜ਼ ਕਰਿਆ ਕਰੋ ਆਹ ਵੇਟ ਕਿੱਧਰ ਜਾਣ ਡਿਆ ਤੁਹਾਡਾ ਮੇਰੇ ਤੋਂ ਕਿੰਨੇ ਕੁ ਵੱਡੇ ਹੋਵੋਗੇ ਕਿਤੇ ਮੈਨੂੰ ਵੇਖੋ ਤੇ ਆਪਣੇ ਆਪ ਨੂੰ ਵੇਖੋ ਪੈਂਤੀ ਚਾਲੀ ਕਿਲੋ ਵੇਸਟ ਹੀ ਵਧਾਇਆ ਵਾ ਸੱਸ ਠੀਕ ਰਹਿੰਦੀ ਤੇਰੀ ਹਾਂਜੀ ਮੰਮੀ ਸੱਸ ਤੇਰੀ ਮੈਂ ਠੀਕ ਰਹਿੰਦੀ ਆ ਹਾਂਜੀ ਹਾਂਜੀ ਠੀਕ ਵਧੀਆ ਚੱਲਦੀ ਹੈ ਹਾਂ ਦਵਾਈ ਤੇ ਹੁਣ ਖਾਣੀ ਪੈਣੀ ਤੁਹਾਨੂੰ ਪਤਾ ਜਿੱਦਾਂ ਦਾ ਸਰੀਰ ਹੈ ਉਹਨਾਂ ਦਾ ਅੱਛਾ ਦਵਾਈ ਤੇ ਖਾਂਦੇ ਆ ਸਹੁਰਾ ਤੇਰਾ ਠੀਕ ਹੈ ਉਹ ਵੀ ਹਾਂਜੀ ਹਾਂਜੀ ਠੀਕ ਹੈ ਸਭ ਮੰਮੀ ਭਾਬੀ ਨੂੰ ਵੇਖ ਲਓ ਹੁਣ ਮੈਂ ਕਸਰਤ ਕਰਨ ਨੂੰ ਕਿਹਾ ਜੇ ਹੈ ਸਰੀਰ ਵੇਖੋ ਕਿੱਦਾਂ ਵਧਾਇਆ ਵਾ ਤੇ ਅੱਗੋਂ ਬੋਲੇ ਨਹੀਂ ਹੈਗੇ ਕਰੀ ਵੀ ਮੈਂ ਕੋਈ ਮਾੜੀ ਗੱਲ ਥੋੜਾ ਕਹੀ ਆ ਮੈਂ ਤੇ ਇਹੋ ਆਖਿਆ ਵੀ ਆਪਣੇ ਸਰੀਰ ਵੱਲ ਧਿਆਨ ਦਿਓ ਉਹ ਚ ਇਹਨਾਂ ਨੂੰ ਫਾਇਦਾ ਵਾ ਸੂਟ ਹੁਣ ਬਣਾਇਆ ਆਪ ਤਾਂ ਹੁਣ ਹੀ ਬਣਾਇਆ ਸੋਹਣਾ ਹੈ ਨਾ ਕੱਪੜਾ ਕੀ ਜੀ ਆ ਮਾੜਾ ਮੋਟਾ ਜਿਹਾ ਕੁਝ ਮੇਰੇ ਲੈਣ ਦੇ ਉੱਤਰ ਜਿਹੜੇ ਸੀਨੇ ਦਿੱਤੇ ਸੀ ਮੰਮੀ ਜੀ ਨਾ ਲੈਣ ਦੇ ਮੰਮੀ ਜੀ ਹਾਂਜੀ ਬੇਟਾ ਮੇਰੀ ਗੱਲ ਸੁਣੋ ਕੰਮ ਤੇ ਸਾਰਾ ਰਸੋਈ ਦਾ ਹੋ ਗਿਆ ਠੀਕ ਹੈ ਮੈਂ ਚਾਹ ਪਾਣੀ ਵੀ ਰੋਟੀ ਪਾਣੀ ਵੀ ਲੈ ਠੀਕ ਹੈ ਖਵਾਤਾ ਇਹਨਾਂ ਨੂੰ ਤੇ ਹੁਣ ਚਾਹ ਤੁਸੀਂ ਮੈਂ ਕਿਹਾ 5 ਕੁ ਵਜੇ ਨਾ ਪੀਣੀ ਆ ਹਾਂਜੀ ਹੈ ਨਾ ਸ਼ਮੀ 5 ਕੁ ਵਜੇ ਦਾ ਟਾਈਮ ਹੁੰਦਾ ਇਹਦਾ ਤੇ ਕਹਿੰਦੀ ਸੀ ਮੈਂ 6 ਕੁ ਵਜੇ ਦਾ ਜਾਣਾ ਹੈਗਾ ਤੇ ਜੇ ਤੁਸੀਂ ਕਹਿੰਦੇ ਮੈਂ ਜਲਦੀ ਜਲਦੀ ਆਣ ਜਾਣ ਕਰ ਲਵਾਂਗੀ
ਤੇ ਮੈਂ ਹੋਵਾਂ ਘਰੋਂ ਕਿਉਂਕਿ ਜਾ ਮੇਰੇ ਕੋ ਧੋਆ ਕਿਉਂਕਿ ਮੈਂ ਮਾਮਾ ਨੂੰ ਜਾਣਾ ਸਮੀ ਨੇ ਹਾਂ ਉਹਨਾਂ ਜਨ ਤੂੰ ਆ ਜਾਣਾ ਤੁਹਾਨੂੰ ਪਤਾ ਮੈਂ ਆਪਣੀ ਭੈਣ ਨੂੰ ਵੀ ਟਾਈਮ ਦਿੱਤਾ ਸੀ ਕਿ ਤੂੰ ਆ ਜੀ ਤੇ ਬਸ ਮੈਂ ਆਣ ਜਾਣਾ ਕੋਈ ਗੱਲ ਨਹੀਂ ਕੋ ਧੋਇਆ ਤੂੰ ਮੈਂ ਕਿੱਥੋਂ ਹੋਇਆ ਸ਼ਾਮੀ ਇਹਨੇ ਜਾਣਾ ਆਪੇ ਆ ਜੀ ਸ਼ਾਮੀ ਹਾਂਜੀ ਹਾਂਜੀ ਕਿੱਥੋਂ ਹੋਇਆ ਕਿੱਥੋਂ ਹੋਇਆ ਲੈਕੇ ਚੱਲੀ ਜੇ ਨਾ ਕਿਹੜਾ ਮੈਂ ਕਿੱਥੇ ਚੱਲੀ ਦੱਸ ਮੈਂ ਇੱਥੇ ਰੋ ਜਾਉ ਨਾ ਜੇ ਮੈਂ ਆਣ ਕੇ ਕਰੀ ਬਹਿ ਹੀ ਗਈ ਕਿਤੇ ਇੱਕ ਦਿਨ ਮੈਂ ਆ ਹੀ ਗਈ ਆ ਤੇ ਬਹਿ ਜਾ 2 ਮਿੰਟ ਤੇਰੇ ਜਾਣ ਤੋਂ ਪਹਿਲਾਂ ਉਹਨਾਂ ਨੇ ਆ ਜਾਣਾ ਮਾਂ ਤੂੰ ਕਿਉਂ ਬੋਲੀ ਜਾਂਦੀ ਆ ਨਹੀਂ ਤੇ ਦੱਸ ਮੈਂ ਇੱਥੇ ਖੜਨਾ ਨਾ ਗੱਲਾਂ ਕਰਨ ਆਈ ਆ ਭਰਜਾਈ ਨੂੰ ਮਿਲਣੀ ਆਈ ਆ ਬਹਿ ਜਾ 2 ਮਿੰਟ ਕੋਈ ਗੱਲਾਂ ਬਾਤਾਂ ਮਾਰੀਏ ਮੰਮੀ ਕੋਈ ਗੱਲ ਨਹੀਂ ਮੈਂ ਕੱਲ ਚਲੇ ਜਾਵਾਂਗੀ ਠੀਕ ਹੈ ਮੈਂ ਫੋਨ ਕਰਕੇ ਕਹਿ ਦਿੰਦੀ ਹਾਂ ਹੈਲੋ ਹਾਂਜੀ ਰਿਤੂ ਭਾਬੀ ਹਾਂ ਭਾਬੀ ਮੈਂ ਆਣਾ ਸੀ ਨਾ ਤੇ ਮੇਰੇ ਕੋ ਆਇਆ ਨਹੀਂ ਜਾਣਾ ਅੱਜ ਨਹੀਂ ਨਹੀਂ ਖਾਓ ਰੋਟੀ ਪਾਣੀ ਤੇ ਖਾ ਲਿਆ ਹੈ ਹਾਂ ਨਹੀਂ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਹਾਂ ਮੈਂ ਕੱਲ ਆਵਾਂਗੀ ਠੀਕ ਹੈ ਨਹੀਂ ਨਹੀਂ ਭਾਬੀ ਮੈਨੂੰ ਕੋਈ ਜ਼ਰੂਰੀ ਕੰਮ ਸੀ ਇਸ ਕਰਕੇ ਤੁਹਾਨੂੰ ਪਤਾ ਮੈਂ ਰਸਤੇ 'ਚ ਵਾਪਸ ਆਈ ਕੋਈ ਜ਼ਰੂਰੀ ਕੰਮ ਸੀ ਠੀਕ ਹੈ ਭਾਬੀ ਠੀਕ ਹੈ ਹਾਂ ਹਾਂ ਜ਼ਰੂਰ ਆਵਾਂਗੀ ਜ਼ਰੂਰ ਜ਼ਰੂਰ ਠੀਕ ਹੈ ਭਾਬੀ ਓਕੇ ਵੇਖ ਲਓ ਹੁਣ ਫਿਰ ਇਹ ਨਹੀਂ ਕਿਹਾ ਵੀ ਮੇਰੀ ਨਨਾਣ ਘਰ ਆਈ ਹੈ ਤੇ ਮੈਂ ਤਾਂ ਨਹੀਂ ਆਉਣਾ ਇਹ ਕਹਿਤਾ ਵੀ ਮੇਰੀ ਜ਼ਰੂਰੀ ਕੰਮ ਸੀ ਕੋਈ ਮੈਂ ਤਾਂ ਨਹੀਂ ਆਉਣਾ ਨਨਾਣ ਦਾ ਤੇ ਨਾਂ ਹੀ ਨਹੀਂ ਲੈਣਾ ਵੀ ਉਹ ਆਈ ਹੈ ਤੇ ਮੈਂ ਭਾਈ ਉਹਦੇ ਨਾਲ ਕਦੇ ਗੱਲਾਂ ਬਾਤਾਂ ਕਰਨੀਆਂ ਨਾ ਕੀ ਪਤਾ ਕੀ ਚੁਗਲੀਆਂ ਉੱਥੇ ਕਰਦੇ ਫਿਰਦੇ ਤੇ ਕੀ ਨਹੀਂ ਮੈਨੂੰ ਤੇ ਸ਼ੁਰੂ ਤੋਂ ਹੀ ਚੰਗਾ ਚਾਹਿਆ ਮੇਰੇ ਸ਼ੁਰੂ ਤੋਂ ਤੇਵਰ ਵੇਖ ਲੈ ਨਹੀਂ ਸ਼ਮੀ ਇਹ ਗੱਲ ਨਹੀਂ ਸੀ ਜੇ ਮੈਂ ਕਹਿ ਦਿੰਦੀ ਕਿ ਸ਼ਮੀ ਆਈ ਹੈ ਤੇ ਉਹਨਾਂ ਨੇ ਕਹਿ ਦੇਣਾ ਸੀ ਕਿ ਘਰ ਦੀ ਧੀ ਆ ਕੋਈ ਗੱਲ ਨਹੀਂ ਤੂੰ ਥੋੜ੍ਹੀ ਦੇਰ ਆ ਜਾ ਉਹ ਆਪਣੇ ਘਰ ਦੀ ਧੀ ਆਪਣੇ ਆਪ ਕੋਈ ਗੱਲ ਨਹੀਂ ਮੰਮੀ ਕੋਲ ਥੋੜ੍ਹੀ ਦੇਰ ਬਹਿਗੀ ਕਿਉਂਕਿ ਮੇਰੀ ਭੈਣ ਦੂਰੋਂ ਆਈ ਸੀ ਮੇਰੀ ਭਾਬੀ ਨੇ ਇਹ ਕਹਿਣਾ ਸੀ ਹੁਣ ਜੇ ਮੈਂ ਕਹਿ ਦਿੱਤਾ ਕਿ ਮੈਨੂੰ ਜ਼ਰੂਰੀ ਕੰਮ ਆ ਤੇ ਉਹਨਾਂ ਨੂੰ ਸੋਚਣਾ ਪਤਾ ਨਹੀਂ ਸ਼ਾਇਦ ਕਿਹੜਾ ਜ਼ਰੂਰੀ ਕੰਮ ਹੋਏਗਾ ਮੈਂ ਤਾਂ ਉਹਲਾ ਹੀ ਰੱਖਿਆ ਨਾ ਚੰਗੀ ਤਰ੍ਹਾਂ ਜਾਣਦੀ ਮੈਂ ਤੁਹਾਨੂੰ ਕਿਹੜੇ ਓਲੇ ਤੁਸੀਂ ਰੱਖ ਸਕਦੇ ਤੇ ਕਿਹੜੇ ਨਹੀਂ ਸ਼ਮੀ ਤੂੰ ਤਾਂ ਨਹੀਂ ਮੈਂ ਅਗਲੇ ਹਫ਼ਤੇ ਆਉਣਾ ਨਾ ਤੂੰ ਕੋਈ ਆਉਣ ਲੱਗੀ ਨੇ ਫੋਨ ਕੀਤਾ ਨਾ ਕੁਛ ਤੇ ਆ ਤੂੰ ਅੱਜ ਹੀ ਗਈ ਮੰਮੀ ਮੇਰਾ ਤੇ ਇਦਾਂ ਹੀ ਅਚਾਨਕ ਪ੍ਰੋਗਰਾਮ ਬਣ ਜਾਂਦਾ ਵਾ ਜਦੋਂ ਆਉਣਾ ਹੋਵੇ ਤਾਂ ਫੋਨ ਤੇ ਕਰਨਾ ਸੀ ਨਾ ਪਰ ਤੂੰ ਆਪੇ ਕਿਹਾ ਸੀ ਮੈਂ ਅਗਲੇ ਹਫ਼ਤੇ ਆਉਂਗੀ ਦੱਸ ਮੈਂ ਆਪਣੇ ਘਰ ਆਉਣ ਲੱਗਿਆ ਮੰਮੀ ਕਾਹਦਾ ਫੋਨ ਕਰਨਾ ਉਹ ਤੇ ਮੇਰੀ ਮਰਜ਼ੀ ਆ ਮੈਂ ਫੋਨ ਕਰਾਂ ਜਾਂ ਨਾ ਕਰਾਂ ਨਹੀਂ ਇਸ ਤਰ੍ਹਾਂ ਨਹੀਂ ਨਾ ਹੁੰਦਾ ਫਿਰ ਜ਼ਰੂਰੀ ਥੋੜ੍ਹਾ ਹੁੰਦੀ ਹੈ ਫਿਰ ਇੱਦਾਂ ਨਹੀਂ ਹੁੰਦਾ ਮੰਮੀ ਜ਼ਰੂਰੀ ਥੋੜ੍ਹਾ ਮੈਂ ਫੋਨ ਕਰਕੇ ਹੀ ਆਉਣਾ ਵਾ ਜਸਬੀਰ ਨੂੰ ਉੱਪਰ ਸੱਦ ਲਈ ਉਹ ਵੀ ਲੰਮੀ ਪੈ ਜੂਗੀ ਭਾਬੀ ਨੇ ਕਿੱਥੇ ਇੱਥੇ ਅੜਨਾ ਹੋਣਾ ਆਪੇ ਅੜ ਜੂਗੀ ਕੋਈ ਗੱਲ ਨਹੀਂ ਆ ਆਪਾਂ ਦੋਵੇਂ ਲੰਮੇ ਪੈ ਜਾਈਏ ਆਪੇ ਥੱਲੇ ਪੈ ਜਾਣਗੇ ਤੁਹਾਨੂੰ ਚੈਨ ਨਹੀਂ ਆਉਂਦਾ ਉਹਦੇ ਬਿਨਾ ਮੰਮੀ ਨਾ ਤੂੰ ਉਹਨੂੰ ਉੱਪਰ ਆਉਣ ਦਿੰਦੀ ਆ ਨਾ ਤੂੰ ਕਮਰੇ 'ਚ ਆਉਣ ਦਿੰਦੀ ਆ ਤੇ ਅੱਗੋਂ ਪਿੱਛੋਂ ਕਮਰੇ 'ਚ ਰਹਿੰਦੇ ਆ ਅੱਜ ਮੈਂ ਆਈ ਮੇਰੇ ਨਾਲ ਕੋਈ ਦੁੱਖ ਸੁੱਖ ਕਰ ਲਓ ਅਸੀਂ ਲੰਮੇ ਪੈ ਜਾਂਦੀ ਹਾਂ ਮਾਵਾਂ ਧੀਆਂ ਇੱਥੇ ਨਾਲੇ ਮੇਰੀ ਗੱਲ ਸੁਣੋ ਬੜਾ ਬਾਵਾ ਸੂਟ ਪਾਇਆ ਪੂਰੇ ਹੀਰੋਇਨ ਬਣੇ ਸੀ ਆਹ ਸੂਟ ਨਵਾਂ ਸਵਾਇਆ ਨੋ ਆ ਮੇਰੀ ਉਹ ਨਹੀਂ ਤੇ ਸੂਟ ਨਵਾਂ ਸਵਾਇਆ ਫਿਰ ਤੂੰ ਨਵਾਂ ਸੋਹਣਾ ਪਤਾ ਨਹੀਂ ਹਫ਼ਤੇ 'ਚ ਕਿੰਨੇ ਸੂਟ ਬਣਾਉਂਦੇ ਬਣਾ ਲਿਆ ਫਿਰ ਕੀ ਆ ਤੂੰ ਨਹੀਂ ਬਣਾਉਂਦੀ ਬਣ ਸੋਨੇ ਫਿਰ ਕੀ ਆ ਸੂਟ ਹੀ ਬਣਾ ਲਿਆ ਮੈਂ ਇੰਨੇ ਨਹੀਂ ਬਣਾਉਂਦੀ ਮੰਮੀ ਜਿੰਨੇ ਭਾਬੀ ਬਣਾਉਂਦੇ ਆ ਕਿੰਨੇ ਸੂਟ ਬਣ ਸੋਨੇ ਬਣਾਉਂਦੇ ਆ ਅੱਗੇ ਗਏ ਅੰਤਰੀ ਅਲਮਾਰੀ ਸੂਟਾਂ ਦੀ ਅੱਗੇ ਭਰੀ ਆ ਹੁਣ ਮੈਂ ਆਈ ਤੇ ਫਿਰ ਕਿਤੇ ਬਾਵਾ ਸੂਟ ਪਾਇਆ ਉਦਾਂ ਦੇ ਨਾਲ ਏਅਰਿੰਗ ਪਾਏ ਉਦਾਂ ਦੀ ਬਿੰਦੀ ਲਾਈ ਕਿਤੇ ਮੈਂ ਇੰਨੀ ਕੋਈ ਗੱਲ ਨਹੀਂ ਕਰਨ ਵਾਲੀ ਪੈਦਾ ਲੰਮੇ ਐਵੇਂ ਬੋਲੀ ਜਾਣ ਡਈ ਜਾਂਦੀ ਤੂੰ ਲੈ ਮੰਮੀ ਮੈਂ ਮਾਵਾ ਧੀਆਂ ਸਮਝ ਕੇ ਤੁਹਾਡੇ ਨਾਲ ਗੱਲ ਕਰਦੀ ਭਾਬੀ ਜੀ ਤੁਸੀਂ ਸੁਣਦੇ ਹੀ ਨਹੀਂ ਤਾਂ ਕੋਈ ਨਹੀਂ ਤੂੰ ਲੰਮੀ ਪੈ ਜਾ ਹੁਣ ਤੂੰ ਆਰਾਮ ਕਰ ਰੈਸਟ ਕਰ ਪੈ ਜਾ ਲੈ ਲੋਕਾਂ ਦੀਆਂ ਮਾਵਾਂ ਇੰਨੀਆਂ ਇੰਨੀਆਂ ਚੁਗਲੀਆਂ ਸੁਣਦੀਆਂ ਭਰਜਾਈਆਂ ਦੀਆਂ ਤੁਸੀਂ ਤੇ ਮੇਰੀ ਕੋਈ ਗੱਲ ਹੀ ਨਹੀਂ ਸੁਣਦੇ ਜਿਹੜੀ ਗੱਲ ਮੈਂ ਤੁਹਾਨੂੰ ਕਹਿਣ ਲੱਗਦੀ ਤੁਸੀਂ ਉਹ ਕੱਟ ਕਰ ਦਿੰਦੇ ਜਿਹੜੀ ਗੱਲ ਮੈਂ ਤੁਹਾਡੇ ਨਾਲ ਕਰਨ ਲੱਗਦੀ ਤੁਸੀਂ ਉਹ ਮੇਰੇ ਵਿੱਚੇ ਰੋਕ ਦਿੰਦੇ ਜੇ ਲੋਕੀ ਪਤਾ ਮਾਵਾਂ ਧੀਆਂ ਬਹਿ ਬਹਿ ਕੇ ਬੈਡਾਂ ਤੇ ਕਿੰਨੀਆਂ ਚੁਗਲੀਆਂ ਕਰਦੀਆਂ ਆਪਣੀਆਂ ਭਰਜਾਈਆਂ ਦੀਆਂ ਚਲੋ ਨਹੀਂ ਕਰਨੀ ਤਾਂ ਨਾ ਸਹੀ ਮੈਨੂੰ ਘੜੀ ਲੰਮੀ ਪੈ ਜਾਂਦੀ ਆ ਮੈਂ ਆਰਾਮ ਨਾਲ ਸ਼ਾਮੀ ਜਾਵਾਂ ਫਿਰ ਨੌਂ ਹੀ ਟੱਲ ਤੇ ਚੜ੍ਹਾਈ ਕਿਤੇ ਮੈਂ ਨਹੀਂ ਗੱਲ ਨਹੀਂ ਕਰਨੀ ਹੁਣ ਜੇ ਤੇ ਇਹਨੇ ਵੱਧ ਘੱਟ ਕੀਤੀ ਨਾ ਫਿਰ ਇਹਨੂੰ ਮੈਂ ਦੱਸਾਂਗੀ ਬੋਲੀ ਜਾਣ ਡੀ ਜਦੋਂ ਦੀ ਆਈ ਬੋਲੀ ਜਾਣ ਡਈ ਆ ਹੁਣ ਬੋਲ ਕੇ ਦੱਸੇ ਫਿਰ ਮੈਨੂੰ ਮੱਤ ਦੇਵਾਂਗੀ ਚੰਗੀ
ਕਮਰ ਲੈਣੇ ਹੀ ਹੁਣ ਓਹੋ ਹੀ ਪਾ ਕੇ ਬੈਠੇ ਜੇ ਫੇਰ ਮੈਂ ਸੋਚਿਆ ਸੀ ਕਿ ਮੈਂ ਸ਼ਾਮ ਨੂੰ ਹੁਣ ਇੱਕੋ ਵਾਰੀ ਬਦਲ ਲਵਾਂਗੀ ਕੱਪੜੇ ਤਦ ਕਰਕੇ ਨੀ ਮੈਂ ਉਤਾਰੇ ਕੱਪੜੇ ਚਲੋ ਤੁਹਾਡੀ ਮਰਜ਼ੀ ਜਸਵੀਰ ਉਹ ਜਿਹੜੀਆਂ ਮੈਂ ਚਾਦਰਾਂ ਲੈ ਲਈਆਂ ਨਾ ਤੇ ਵਾਸਤੇ ਉਹ ਲੈ ਗਿਆ ਸ਼ੰਮੀ ਨੂੰ ਸ਼ੰਮੀ ਦੀ ਦੇ ਦੀ ਦੋਵੇਂ ਫੜੀ ਗਈ ਮੇਰਾ ਪੁੱਤ ਹਾਂਜੀ ਕੀ ਲਿਆਂਦਾ ਮੰਮੀ ਮੈਂ ਚਾਦਰਾਂ ਮੰਗਾਈਆਂ ਪੁੱਤ ਇੱਕ ਤੇਰੇ ਵਾਸਤੇ ਤੇ ਇੱਕ ਤੇਰੀ ਭਰਜਾਈ ਵਾਸਤੇ ਆਨਲਾਈਨ ਮੰਗਾਈਆਂ ਆ ਆਨਲਾਈਨ ਮੰਗਾਈਆਂ ਅੱਛਾ ਤੇ ਮੈਂ ਚੱਲ ਤੂੰ ਆਈ ਆ ਤਾਂ ਹੁਣ ਤੈਨੂੰ ਚਾਦਰ ਦੇ ਦੇਵਾਂ ਚਲੋ ਚੰਗਾ ਹੋ ਗਿਆ ਤੁਸੀਂ ਬੈਡਸ਼ੀਟ ਮੰਗਾ ਲਈਆਂ ਵਾ ਅੱਛਾ ਸੂਟ ਤੇ ਮੇਰੇ ਕੋਲ ਪਹਿਲੇ ਹੀ ਬੜੇ ਆ ਸ਼ੁਕਰ ਆ ਤੁਸੀਂ ਮੇਰੇ ਲਈ ਸੂਟ ਨਹੀਂ ਲਿਆਂਦੇ ਬੈਡਸ਼ੀਟ ਹੀ ਆਦ ਕੀ ਲਿਆਂਦੀ ਆ ਮੇਰਾ ਚੀ ਚੰਗੀਆਂ ਲੱਗੀਆਂ ਮੈਂ ਉਹ ਲੈ ਕੇ ਆਈ ਵਧੀਆ ਕੀਤਾ ਜੇ ਤੁਸੀਂ ਸੂਟ ਲੈ ਕੇ ਆਉਂਦੇ ਨਾ ਸੂਟ ਨਹੀਂ ਮੈਂ ਕਿੱਥੇ ਫੇਰਨਾ ਹੁਣ ਤੈਨੂੰ ਬੁਖਾਰ ਨਹੀਂ ਤੇਰੇ ਲਈ ਭਾਬੀ ਤੇਰੇ ਦਾ ਜਿਹੜਾ ਰੰਗ ਪਸੰਦ ਸੀ ਉਹਦੇ ਲਈ ਲਿਆਂਦਾ ਸੀ ਤੈਨੂੰ ਜਿਹੜਾ ਰੰਗ ਪਸੰਦ ਸੀ ਤੇਰੇ ਲਈ ਲਿਆਂਦਾ ਸੀ ਅੱਛਾ ਜਿਹੜਾ ਮੈਨੂੰ ਪਸੰਦ ਉਹ ਲਿਆਂਦਾ ਵਾ ਲਿਆਂਦਾ ਚਲੋ ਵਧੀਆ ਹਲੋ ਮੰਮੀ ਬਾਏ ਹਾਂਜੀ ਆਈ ਸ਼ਮੀ ਤੂੰ ਨੀਲਾ ਰੰਗ ਤੇ ਇਹੋ ਜਿਹਾ ਰੰਗ ਪਸੰਦ ਕਰਦੀ ਨਾ ਤੇਰੇ ਲਈ ਆ ਲਿਆਂਦਾ ਸੀ ਆਹ ਤੇਰੀ ਭਾਬੀ ਨੂੰ ਪਸੰਦ ਸੀ ਰੰਗ ਤੇ ਉਹਦੇ ਲਈ ਮੈਂ ਇਹੋ ਜਿਹਾ ਲਿਆਂਦਾ ਠੀਕ ਹੈ ਆਹ ਤੇਰੀ ਭਾਬੀ ਦਾ ਆਹ ਲੱਭ ਕੇ ਤੇਰੇ ਲਈ ਲਿਆਂਦਾ ਸੀ ਮੈਂ ਇਹ ਮੇਰੇ ਵਾਸਤੇ ਲਿਆ ਲੱਗ ਗਿਆ ਤੇਰਾ ਆਹ ਬਹੁਤ ਸੋਹਣਾ ਹੈਗਾ ਬਹੁਤ ਸੋਹਣਾ ਹੈਗਾ ਮੈਨੂੰ ਇਸ ਤਰ੍ਹਾਂ ਦੇ ਪਸੰਦ ਹੈਗਾ ਤੁਹਾਨੂੰ ਦੋਵਾਂ ਦੀ ਪਸੰਦ ਹੀ ਲਿਆਂਦੀ ਤੈਨੂੰ ਇਹੋ ਜਿਹਾ ਪਸੰਦ ਤੈਨੂੰ ਲਿਆਤਾ ਉਹੋ ਜਿਹਾ ਉਹਨੂੰ ਪਸੰਦ ਉਹਨੂੰ ਲਿਆਤਾ ਮੈਂ ਠੀਕ ਹੈ ਬਹੁਤ ਸੋਹਣਾ ਹੈਗਾ ਅਜੇ ਵੀ ਤੈਨੂੰ ਪਸੰਦ ਨੀ ਮੰਮੀ ਮੈਂ ਨੀ ਲੈਣਾ ਮੈਂ ਉਹ ਵਾਲਾ ਪਸੰਦ ਆ ਮੈਨੂੰ ਮੈਂ ਉਹ ਕਲਰ ਲੈਣਾ ਵਾ ਭਾਬੀ ਵਾਲੀ ਚਾਦਰ ਮੈਨੂੰ ਦੇ ਦਿਓ ਤੇ ਆਹ ਭਾਬੀ ਨੂੰ ਦੇ ਦਿਓ ਕੋਈ ਗੱਲ ਨਹੀਂ ਅਲਾ ਸ਼ਮੀ ਤੂੰ ਆ ਲੈ ਲੈ ਕੋਈ ਗੱਲ ਨਹੀਂ ਕੀ ਹੋਇਆ ਮੰਮੀ ਬਸ ਸ਼ਮੀ ਤੂੰ ਬਹੁਤ ਕੁਝ ਕਰ ਸਕੀ ਆ ਬੜਾ ਬੋਲਿਆ ਜਦੋਂ ਦੀ ਆਈ ਤੂੰ ਹੁਣ ਬੋਲੀ ਜਾਣਦੀ ਬੋਲੀ ਜਾਣਦੀ ਕਦੀ ਤੂੰ ਸੁੰਡ 'ਚ ਨੁਕਸ ਕੱਢਦੀ ਆ ਕਦੀ ਭਾਬੀ ਚਾਹ 'ਚ ਲਾਚੀਆਂ ਪਾ ਲਵੀ ਕਦੀ ਆ ਸਬਜ਼ੀ ਨਹੀਂ ਸਵਾਦ ਬਣੀ ਕਦੀ ਤੂੰ ਮੋਟੀ ਬੜੀ ਹੋ ਗਈ ਆ ਹੁਣ ਨਹੀਂ ਮੇਰੇ ਤੋਂ ਬਰਦਾਸ਼ਤ ਹੁੰਦਾ ਹੁਣ ਨਾ ਇੱਕ ਵੀ ਅੱਖਰ ਬੋਲੀ ਅੱਗੇ ਜੇ ਤੇਰੇ ਚਾਦਰ ਲਿਆਂਦੀ ਤੈਨੂੰ ਪਸੰਦ ਆਈ ਮੈਨੂੰ ਪਤਾ ਨਾ ਤੈਨੂੰ ਕੀ ਪਸੰਦ ਆ ਕੀ ਨਹੀਂ ਮੈਂ ਉਹੀ ਲੈ ਕੇ ਆਈ ਆ ਨਾ ਫਿਰ ਤੂੰ ਉਹ ਚਾਦਰ ਵੱਲ ਧਿਆਨ ਤੇ ਰੱਖ ਮੰਮੀ ਮੈਨੂੰ ਉਹ ਵੀ ਰੰਗ ਪਸੰਦ ਆ ਹੀ ਸਕਦਾ ਵਾ ਮੰਮੀ ਤੁਹਾਨੂੰ ਹੋ ਕੀ ਗਿਆ ਵਾ ਮੈਂ ਤੇ ਉਦਾਂ ਹੀ ਕਿਹਾ ਵੀ ਮੈਨੂੰ ਉਹ ਰੰਗ ਪਸੰਦ ਆ ਆਹ ਤੁਸੀਂ ਭਾਬੀ ਨੂੰ ਦੇ ਦਿਓ ਬਸ ਹੋਰ ਤੂੰ ਕੁਛ ਨਹੀਂ ਬੋਲਣਾ ਤੂੰ ਉਹਨੀ ਕੁਛ ਬੋਲੀ ਜਾਣ ਡਈ ਉਹਨੂੰ ਉਹ ਵਿਚਾਰੀ ਕੁਛ ਬੋਲਦੀ ਨਹੀਂ ਗੀ ਤੈਨੂੰ ਤਾਂ ਕਰਕੇ ਵੱਡਿਆਂ ਦੀ ਇਤਰ ਕਦਰ ਕਰੀ ਦੀ ਹੈ ਤੇਰਾ ਮੈਨੂੰ ਪਤਾ ਨਹੀਂ ਆ ਤੂੰ ਮੇਰੇ ਕੋਲ ਇੱਥੋਂ ਹੀ ਗਈ ਆ ਤੈਨੂੰ ਕੀ ਪਸੰਦ ਹੈ ਤੇ ਕੀ ਨਹੀਂ ਪਸੰਦ ਤੂੰ ਮੇਰੀ ਕੁੱਖੋ ਜੰਮੀ ਧੀ ਹੈ ਨਾ ਉਹ ਮੈਨੂੰ ਰੱਬ ਨੇ ਦਿੱਤੀ ਧੀ ਹੈ ਉਹਨੇ ਹੀ ਮੇਰੇ ਕੰਮ ਆਉਣਾ ਉਹਨੇ ਹੀ ਘਰ ਸਾਂਭਣਾ ਉਹਨੇ ਹੀ ਮੇਰੀ ਸੇਵਾ ਕਰਨੀ ਆ ਮੰਮੀ ਮੈਂ ਬਗਾਨੀ ਬਗਾਨੀ ਤੇ ਨਹੀਂ ਗਈ ਤੂੰ ਤੂੰ ਮੇਰੀ ਧੀ ਹੈ ਤੂੰ ਆਪਦੇ ਸਹੁਰੇ ਗਈ ਹੈ ਨਾ ਆਪਦੇ ਸਹੁਰੇ ਵੱਲ ਜ਼ਿਆਦਾ ਵੇਖਣਾ ਉਹਨਾਂ ਤੇ ਮੇਰੇ ਕੋਲ ਉਹਨੇ ਹੀ ਹੈ ਨਾ ਛੰਮੀ ਤੂੰ ਉਹਨੂੰ ਮੋਟੀ ਮੋਟੀ ਕਹੀ ਜਾਂਦੀ ਹੈ ਜੇ ਸਾਨੂੰ ਬਾਹਰ ਦਾ ਕੋਈ ਬੋਲੂਗਾ ਤਾਂ ਫਿਰ ਕੀ ਆਪਾਂ ਕਰਾਂਗੇ ਹੈ ਵੱਡੀਆਂ ਵਾ ਵੱਡੀ ਭਰਜਾਈ ਹੈ ਤੇਰੀ ਕਦਰ ਕਰਨੀ ਚਾਹੀਦੀ ਹੈ ਤੈਨੂੰ ਉਹਦੀ ਨਨਾਨਾ ਨੀ ਇਸ ਤਰ੍ਹਾਂ ਬੋਲਦੀਆਂ ਬੱਚੇ ਮੰਮੀ ਮੇਰੇ ਕੋਲ ਗਲਤੀ ਹੋ ਗਈ ਹੈ ਸਹੀ ਗੱਲ ਆ ਭਾਬੀ ਇੰਨੇ ਵੱਡੇ ਆ ਮੇਰੇ ਤੋਂ ਉਮਰ ਚ ਵੀ ਤੇ ਉਵੇਂ ਵੀ ਉਹਨਾਂ ਦਾ ਦਰਜਾ ਵੀ ਵੱਡਾ ਵਾ ਤੇ ਮੈਂ ਬੋਲਣ ਲੱਗੀ ਉਹਨਾਂ ਨੂੰ ਵੇਖਦੀ ਨੀ ਹੈ ਕਿ ਮੈਂ ਕੀ ਬੋਲਣ ਡਈ ਹਾਂ ਮੈਂ ਹਰ ਛੋਟੀ ਛੋਟੀ ਗੱਲ ਤੇ ਉਹਨਾਂ ਨੂੰ ਨੋਕਾ ਟੋਕੀ ਕਰਦੀ ਆਣ ਕੇ ਸ਼ਮੀ ਮੈਂ ਤੈਨੂੰ ਜਵਾਬ ਦੇ ਸਕਦੀ ਸੀ ਤੇਰੀ ਹਰ ਗੱਲ ਦਾ ਪਰ ਨਹੀਂ ਮੈਂ ਕਦੀ ਤੇਰੇ ਵਿੱਚ ਤੇ ਨੇਹਾ ਵਿੱਚ ਕਦੀ ਫਰਕ ਨਹੀਂ ਰੱਖਿਆ ਜਿਸ ਤਰ੍ਹਾਂ ਦੀ ਮੇਰੀ ਉਹ ਧੀ ਆ ਮੈਂ ਵੀ ਤੈਨੂੰ ਆਪਣੀ ਧੀ ਸਮਝਦੀ ਹਾਂ ਭਾਬੀ ਮੈਨੂੰ ਮਾਫ਼ ਕਰ ਦਿਓ ਮੈਂ ਅੱਗੇ ਤੋਂ ਕਦੀ ਤੁਹਾਨੂੰ ਉੱਚਾ ਨੀਵਾਂ ਨਹੀਂ ਬੋਲੂੰਗੀ ਮੇਰੀ ਬਹੁਤ ਵੱਡੀ ਗਲਤੀ ਆ ਜੇ ਤੁਸੀਂ ਮੈਨੂੰ ਇੰਨੇ ਪਿਆਰ ਨਾਲ ਅੱਜ ਤੁਸੀਂ ਇੰਨੇ ਪਿਆਰ ਨਾਲ ਮੇਰੇ ਕਰਕੇ ਰੁਕੇ ਜੇ ਆਪਣੇ ਪੇਕੇ ਚੱਲੇ ਸੀ ਤੁਸੀਂ ਮੈਨੂੰ ਇੰਨੀ ਵਧੀਆ ਸੁੰਡ ਬਣਾ ਕੇ ਖਵਾਈ ਚਾਹ ਬਣਾ ਕੇ ਪਿਆਈ ਆ ਪਰ ਮੈਂ ਤੁਹਾਡੀ ਉਹਨਾਂ ਚੀਜ਼ਾਂ 'ਚ ਵੀ ਨੁਕਸ ਕੱਢਿਆ ਇਹ ਸਾਰਿਆਂ ਨੂੰ ਹੀ ਚਾਹੀਦਾ ਕਿ ਕਈ ਨਨਾਨਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਕਿ ਜਿਨ੍ਹਾਂ ਦੀਆਂ ਭਰਜਾਈਆਂ ਮੇਰੇ ਵਾਂਗੂ ਥੋੜੀਆਂ ਮੋਟੀਆਂ ਹੁੰਦੀਆਂ ਤੇ ਬਹੁਤ ਗੱਲਾਂ ਬਾਤਾਂ ਕਰਦੀਆਂ ਵੇਖੋ
ननान भरजाई का एक बड़ा अनमोल रिश्ता वा ते ननान भरजाई जे प्यार नाल रहन ते बहुत ज्यादा वधिया वा ए रिश्ता एक भैणा वांगू हुंदा वा जे प्यार नाल निभाया जावे ते जे आपां ए रिश्ते नूं इदां निभाउने आ एक जिदा रीसां करके एक ताने मेहने दे के हर चीज नुक्स कढ के ते ओ रिश्ता रिश्ता नहीं रहिंदा ओहदे च खटपट चलदी रहिंदी आ ते ना ही दोनां दिलां च प्यार बन पाउंदा वा पर मैं बहुत सारिया ससा इदा देखिया वा की जेडिया नूहां नूं सपोर्ट कर दिया वा ज्यादा धी नूं जेडी की गलती तो डांट दे भी आ ओ बहुत वधिया वा पर कई जेडियां ससां वा ओ धीआं दा पक्ष लैंदियां वा ते नौवां नूं वैसे भी तुन के रख दियां वा उधरों धी आ जांदी फिर दोवें जणियां नूं तुन्नी जांदियां बेचारियां नहीं दोवां नूं कुछ ही रखणा चाहीदा पर उहदा कसूर की है प्यार देणा चाहीदा दोवां नूं धी वर्गा ही प्यार नौ नूं दो बिलकुल ते नौ वर्गा ही प्यार धी नूं दो ए रिश्ते जेडे आ बड़े अनमोल हुंदे आ बार बार सानूं नहीं मिलदे ते जे ननान भरजाई जिहड़ियां प्यार नाल रहण ते उहनां वर्गा प्यार किसे दा नहीं हो सकदा जे प्यार नाल निभाया जावे ते ननान भरजाई दे रिश्ते वर्गा कोई रिश्ता नहीं हैगा इन्हां दा प्यार भैणां वांगू हो सकदा वा जे प्यार नाल रहण ते हर गल ननान जिहड़ी अपनी भाभी नाल कर सकदी आ ते भाभी हर गल अपनी ननान नाल खुल के कर सकदी आ ते इस करके ए रिश्ता जिहड़ा प्यार नाल निभाउणा चाहीदा वा बाकी मेरी भरजाई इहदे विच थोड़ी देखो हैल्थी दिखाई गई आ ते मैं उहनूं इही ताने मिहणे देई जांदी तेरे को अपना वेट नहीं सांभिया जांदा तूं मोटी तूं फलान तूं ढींग पर इहदे च उहदे वस दी की गल हैगी आ कईआं दा वैसे शरीर फुल जांदा वा हैना इह अपने वस दी गल नहीं हैगी ते ओ ताने मेने जड़े नहीं देने चाहिए अगले नूं फिर होर मतलब उहदा दिमाग खराब हुंदा वा कि होर टेंशन ला लैंदा बंदा कि मैं ते अगे मोटा ते मैनूं होर कही जा रहे आ इहने सारे सामने मेरा दिमाग खराब करदा ते इहदे च आपां इही मैसेज दित्ता है कि प्यार नाल रहना चाहिए ननान भरजाई नूं बिलकुल इहदे नाल दा रिश्ता कोई नहीं जे मैं बार बार इही समझा रही हां तुहानूं बाकी बहुत बहुत धन्नवाद सारिआं दा वीडियो नूं बहुत बहुत प्यार देना थैंक यू सोहणे सोहणे कमेंट भेजिआ करो हांजी हांजी भेजदे पए आगे बड़े सोहने कमेंट आंदे आ थैंक यू जी बाय बाय शमी तू आ चादर ले ला बस शमी बड़ा हो गया चंगी मैं चादर मिलती है गद्दियां सराहने वाली की पढ़नी है पढ़ाओ भाभी जी चलो फिर मैं तेन आखूंगी पुत्र जाके चादर लिया कपड़े नहीं धोई बदले